अस्सलाम वालेकुम। वालेकुम सलाम जी। अंकल जी की हाल है? खैर है जी। जनाब दा की नाम है? मोहम्मद इकबाल। इकबाल साहब तुसी किन्ने साल तू जानवरां दा कारोबार करदे हो पे? ये 30-40 साल हो चुके ने। माशाल्लाह काफ़ी तुही तजर्बाकार हो। हाँ जी, अपने तजर्बे दे मुतलक दसो तुहाडा जेहड़ा 30-40 साल दा तजर्बा है कैसा रहा है? बड़ा अच्छा रहा है। काम सही है? बिल्कुल सही है। मुतमिन ओहदे तू? बिल्कुल। माशाल्लाह बंदा की करे ते ए काम विच कामयाबी है ते जे ओह काम ना करे ते नाकामी हो केड़ा काम है किंज काम कर सकदा काम है? ये इन्हें साम होनी चाहिए माल की। ये कामयाब हो जो साम ना करिए फिर बंदा कामयाब नहीं हो सकता। साम किस हवाले नाल? पट्ठा छट्ठा चंगा पाना, पानी शानी डाना ध्यान नाल, कोई वंडा छंडा पाना ध्यान नाल। शामें धुप्पे ना करिए तो आपे साम हो सकती है ते जे ना करिए तो फिर कुछ भी नहीं हो सकता। अच्छा यानी साम जरूरी है, मेहनत करनी पैंदी मेहनत करनी पैंदी है लाजमी। ते माशाल्लाह तुसी केड़े नस्ल दे जानवर रखे ने? सारी नस्लां दी। सारियां? हाँ सारियां दी। एक कोई 2-3 नस्लां दसो ना जेहड़ियां मशहूर ने। मशहूर भाई ने रब ते ने उथों दियां ਇਹ ਚੀਚਾ ਵਤਨੀ ਚੀਚੀ ਵਤਰਾਂ ਤੇ ਹੋਈ ਤੇ ਸਾਈਵਾਲ ਦੀਆਂ ਹੋਈਆਂ ਤੇ ਕਾੜੇ ਦੀਆਂ ਹੋਈਆਂ। ਅੱਛਾ ਮਸ਼ਹੂਰ ਨਸਲਾਂ ਨੇ ਇਹ ਮਸ਼ਹੂਰ ਨਸਲਾਂ ਇਹ ਨੇ ਲੱਗੀਆਂ ਹੋਈਆਂ ਤੇ ਜਿਹੜੀ ਸਭ ਤੋਂ ਚੰਗੀ ਨਸਲ ਹੈ ਤੁਸੀਂ ਕਿਹਨੂੰ ਸਮਝਦੇ ਹੋ? ਉਹ ਇਹ ਉਹਨੂੰ ਸਮੁੰਦਰੀ ਸਮੁੰਦਰੀ ਦੀ? ਹਾਂ। ਅੱਛਾ ਉਹ ਜਿਹੜੀ ਸਮੁੰਦਰੀ ਦੀ ਮੈਮ ਹੈ ਉਹਦੀ ਕੀ ਪਹਿਚਾਣ ਹੈ, ਕੀ ਖੂਬੀ ਹੈ? ਉਹਦੀ ਖੂਬੀ ਬੜੀ ਅੱਛੀ ਹੈ। ਅੱਛਾ ਉਹਦਾ ਅੱਛਾ ਸੋਹਣਾ, ਉਹਦਾ ਪਿੱਛਾ ਸੋਹਣਾ ਹੈ, ਉਹਦੇ ਕਾਨੇ ਜਿਹੜਾ ਸਿਰ ਮੱਥਾ ਉਹ ਸੋਹਣਾ ਲੱਗਦਾ ਬੰਦੇ ਨੂੰ ਵੇਖਿਆ ਭੁੱਖ ਪੈਲੀ ਦੀ ਨਾ ਕਰਦੀ। ਅੱਛਾ ਜਿਹੜਾ ਸਿਰ ਮੱਥਾ ਹੈ ਵਾਹਨਾ ਕਿਸ ਕਿਸਮ ਦਾ ਹੋਏ ਥੋੜੀ ਕੋਈ ਪਹਿਚਾਣ ਦੱਸੋ। ਉਹਦਾ ਵਾਹਨਾ ਬਿਲਕੁਲ ਸੋਹਣਾ ਸੁਥਰਾ ਹੁੰਦਾ, ਪਿੱਛੇ ਹਟਿਆ ਹੁੰਦਾ, ਲੱਤਾਂ ਦੇ ਵਿੱਚੋਂ ਥੋੜਾ ਜਿਹਾ ਮਤਲਬ ਪਿੱਛੇ ਨੂੰ। ਤੇ ਜਿਹੜੀ ਬੂਥੀ ਹੈ? ਬੂਥੀ ਪਤਲੀ ਜੀ ਹੁੰਦੀ ਹੈ ਤੇ ਚਮੜੀ? ਚਮੜੀ ਪਤਲੀ। ਅੱਛਾ ਇਸ ਜਿਹੜੀ ਸਮੁੰਦਰੀ ਦੀ ਮੈਮ ਹੈ ਉਹਦੀ ਨਿਸ਼ਾਨੀ ਹੈ ਇਹ ਠੀਕ ਹੈ। ਤੇ ਉਹ ਜਿਹੜੀ ਸਮੁੰਦਰੀ ਦੀ ਮੈਮ ਕਿੰਨੇ ਕੁ ਦੀ ਮਿਲ ਜਾਂਦੀ ਹੈ? ਉਹ ਫਰਕੋ ਫਰਕੀ ਮਿਲ ਸਕਦੀ ਹੈ, ਕੋਈ ਲੱਖ ਦੀ ਮਿਲਦੀ ਹੈ, ਕੋਈ 2 ਲੱਖ ਦੀ, ਕੋਈ 2.5 ਦੀ, ਕੋਈ 3 ਦੀ। ਅੱਛਾ ਉਹ ਫਰਕੋ ਫਰਕੀ ਮਿਲ ਸਕਦੀ ਹੈ। ਇਹ ਜਿਹੜਾ ਮੱਝਾਂ ਦੀ ਕੀਮਤ ਵਿੱਚ ਫਰਕ ਹੁੰਦਾ ਹੈ ਇਹਦੀ ਜਿਹੜੀ ਸਭ ਤੋਂ ਅਹਿਮ ਵਜ੍ਹਾ ਕੀ ਹੈ? ਉਹ ਦੁੱਧ ਜ਼ਿਆਦਾ ਦਿੰਦੀਆਂ ਨੇ ਜਾਂ ਨਸਲ ਦਾ ਫਰਕ ਹੁੰਦਾ ਹੈ? ਉਹ ਕੋਈ ਨਸਲ ਦਾ ਫਰਕ ਹੁੰਦਾ, ਕੋਈ ਦੁੱਧ ਦਾ ਫਰਕ ਹੁੰਦਾ। ਤੇ ਕਿਹੜੀ ਮੱਝ ਫਿਰ ਖਰੀਦਣੀ ਚਾਹੀਦੀ ਹੈ, ਮਹਿੰਗੀ ਕਿ ਸਸਤੀ? ਆਪਣੇ ਚਲੋ ਤੇ ਲਈ ਦੀ ਸਸਤੀ ਹੈ, ਮਹਿੰਗੀ ਕਰਕੇ ਤੇ ਕੋਈ ਨਿਕਲਣਾ ਨਾ ਨਿਕਲਣਾ ਚੰਗੀ ਤੋਂ ਆਪਣਾ ਵੀ ਕਿਸੇ ਕਿਸਮਤ ਲੈਣੀ ਹੈ। ਕੋਈ ਅੱਛਾ ਬੰਦਾ ਵੀ ਇਹ ਅੱਛਾ ਕੰਮ ਕਰਦਾ ਆਪਣੇ ਤੇ ਕੋਈ ਕੰਮ ਬੁਰਾ ਵੀ ਹੋ ਸਕਦਾ ਉਹਦੇ ਕੋਲ। ਅੱਛਾ ਅੱਛਾ ਬਜ਼ੁਰਗੋ ਮਾਸ਼ਾਅੱਲਾ ਇਸ ਟਾਈਮ ਤੁਹਾਡੇ ਕੋਲ ਟੋਟਲ ਕਿੰਨੇ ਜਾਨਵਰ ਮੌਜੂਦ ਨੇ ਛੋਟੇ ਵੱਡੇ? ਮੈਂ ਖਾਂਦਾ ਹੋਣ ਦੇ ਕੋਈ 40 ਉੱਤੇ ਹੀ ਹੋਣ। ਤੇ ਇਹਨਾਂ 'ਚ ਦੁੱਧ ਦੇਣ ਵਾਲੇ ਇਸ ਟਾਈਮ ਕਿੰਨੇ ਨੇ ਤੁਹਾਡੇ? ਇਹ ਦੁੱਧ ਦੇਣ ਵਾਲੇ ਹੈਨ ਕੋਈ 23-24 ਡੰਗਰ। 23-24? ਹਾਂ ਮਾਸ਼ਾਅੱਲਾ ਬਜ਼ੁਰਗੋ ਰੋਜ਼ਾਨਾ ਦਾ ਤੁਹਾਡਾ ਇਹਨਾਂ 23-24 ਜਾਨਵਰਾਂ ਦਾ ਕਿੰਨਾ ਦੁੱਧ ਜਾ ਰਿਹਾ ਜੇ? ਇਹ ਟਾਈਮ ਜਾ ਰਿਹਾ ਸ਼ਾਮ ਦੇ ਬਗੇ ਸਾਡੇ ਕੋਲ ਪੱਠਾ ਕੋਈ ਨਹੀਂ, ਝੂਠ ਨਹੀਂ ਮਾਰਨਾ, ਦੁੱਧ ਕੋਈ 4.5 ਮਣ ਹੈ ਦੋਵਾਂ ਟਾਈਮਾਂ ਦਾ। ਦੋਵਾਂ ਟਾਈਮਾਂ 4.5 ਮਣ? ਹਾਂ। ਤੇ ਕੀ ਵਜ੍ਹਾ ਦੁੱਧ ਕਿਉਂ ਘਟ ਜਾ ਰਿਹਾ ਵੇ? ਪੱਠੇ ਨਾ ਹੋਣ ਦੀ ਵਜ੍ਹਾ ਨਾਲ? ਪੱਠੇ ਨਾ ਹੋਣ ਦੀ ਵਜ੍ਹਾ ਹੂੰ ਪੱਠੇ ਨਹੀਂ ਮਿਲਦੇ ਨੂੰ ਦੱਸਿਆ, ਪਿੱਠੇ ਵੇਖੇ ਤੇ ਪਹਾੜੇ ਦੇ ਮਰ ਕੁਛ ਪਿਆ ਹੈ। ਹਾਂਜੀ ਉਹ ਵੇਖ ਲਿਆ। ਹਾਂ ਪੱਠੇ ਜ਼ਿਆਦੇ ਹੁਣ ਅੱਜ ਕੱਲ੍ਹ ਲੋਕੀ 2-2 3 ਰੇੜੇ ਪਾਉਂਦੇ ਨੇ, ਇੰਨੇ ਮਾਲ ਨਹੀਂ ਹੂੰ ਸਾਡੇ ਕੋਲ ਪੱਠੇ ਹੀ ਕੋਈ ਲੱਗਦਾ ਹੀ ਕੋਈ ਨਹੀਂ। ਅੱਛਾ ਅਗਰ ਇਹਨਾਂ ਨੂੰ ਤੁਸੀਂ ਪੱਠੇ ਇੰਨੇ ਅੱਛੇ ਨਹੀਂ ਪਾਉਂਦੇ, ਇਹਨਾਂ ਦੀ ਸੇਵਾ ਚੰਗੀ ਨਹੀਂ ਕਰਦੇ, ਹਾਂ ਖਰਚਾ ਤੇ ਕੰਮ ਹੀ ਜਾਂਦਾ ਹੈ ਤੇ ਖਰਚਾ ਵੰਡੇ ਤਾਂ ਉਨਾ ਹੀ ਉਸੇ ਹਿਸਾਬ ਤੇ ਆ ਰਿਹਾ। ਯਾਨੀ ਕਿ ਵੰਡਾ ਤੁਸੀਂ ਫਿਰ ਉਹਦੇ ਹਿਸਾਬ ਨਾਲ ਪਾਉਂਦੇ ਹੋ? ਉਸੇ ਹਿਸਾਬ ਨਾਲ ਪਿਛਲੇ ਹਿਸਾਬ ਨਾਲ ਲੱਗੇ ਹੁੰਦੇ ਆ ਵੰਡਾ ਪਾਣ। ਜੇ ਪੱਠਿਆਂ ਜ਼ੋਰ ਹੋਵੇ ਤਾਂ ਵੰਡਾ ਘਟਾ ਦਈਦਾ। ਅੱਛਾ ਤੇ ਉਹ ਖਰਚਾ ਸਾਡਾ ਕੁਝ ਵੰਡੇ ਨਾਲੋਂ ਘਟ ਜਾਂਦਾ। ਠੀਕ ਹੈ। ਤੇ ਅਗਰ ਇੱਕ ਜਾਨਵਰ ਨੂੰ ਇਹ ਹੈ ਜਿਹੜਾ ਚਾਰਾ ਹੈ ਉਹ ਕੰਮ ਮਿਲੇ ਤੇ ਵੰਡਾ ਜ਼ਿਆਦਾ ਮਿਲੇ, ਉਹ ਫਿਰ ਦੁੱਧ ਜ਼ਿਆਦਾ ਦਿੰਦਾ ਕਿ ਉਹ ਕੰਮ ਦਿੰਦਾ ਹੈ? ਉਹ ਵੰਡਾ ਸਿਰ ਇੱਕੋ ਜਿਹੇ ਹਿਸਾਬ ਨਹੀਂ ਹੁੰਦਾ। ਪੱਠੇ ਪਾ ਲਓ, ਵੰਡਾ ਪਾਓ, ਹਿਸਾਬ ਨਾਲ ਦੁੱਧ ਸਹੀ ਅੱਛਾ ਦੇ ਦਿੰਦੀਆਂ। ਨਿਰੇ ਜੇ ਵੰਡਾ ਪਾਲੇ ਤਦ ਨਹੀਂ ਦਿੰਦੀਆਂ, ਜੇ ਨਿਰੇ ਪੱਠੇ ਪਾਲੇ ਤਦ ਨਹੀਂ ਦੁੱਧ ਦਿੰਦੀਆਂ। ਅੱਛਾ ਯਾਨੀ ਦੋਵੇਂ ਚੀਜ਼ਾਂ ਜ਼ਰੂਰੀ ਨੇ? ਜ਼ਰੂਰੀ ਨੇ। ਠੀਕ ਹੈ। ਇੱਕ ਜਾਨਵਰ ਦੀ ਜਿਹੜੀ ਮਤਵਾਜ਼ਨ ਗਿਜ਼ਾ ਵੇ, ਅੱਛੀ ਗਿਜ਼ਾ, ਉਹਨੂੰ ਕੀ ਖਵਾਲਿਆ ਜਾਏ ਤਾਂ ਦੁੱਧ ਸਹੀ ਦਿੰਦਾ ਹੈ? ਉਹਨੂੰ ਆਗੋ ਗੰਡੇ ਲੂਣ ਦੇ ਲਵੋ, ਦੇਸੀ ਇਲਾਜ ਤੇ ਇਹ ਵੇ। ਕੋਈ ਗੰਡੇ ਦੇ ਲਓ, ਕੋਈ ਮੁੱਠ ਲੂਣ ਦੀ ਦੇ ਲਓ, ਉਹਨੂੰ ਕੋਈ ਗੁੜ ਗੜ ਦੇ ਲਵੋ। ਜਟਕਾ ਇਲਾਜ ਤੇ ਹੀ ਹੁੰਦਾ। ਅੱਛਾ ਤੇ ਤੁਸੀਂ ਆਪਣੇ ਜਾਨਵਰਾਂ ਦੀ ਕੀ ਰੂਟੀਨ ਰੱਖੀ? ਅੱਜ ਕੱਲ ਤੁਸੀਂ ਇਹਨਾਂ ਦੀ ਕਿੰਜ ਸੇਵਾ ਕਰਦੇ ਹੋ, ਕੀ ਖਿਲਾਉਂਦੇ ਪਿਲਾਉਂਦੇ ਹੋ? ਅੱਜ ਕੱਲ ਸਿਰਫ ਵੰਡੇ ਪੇ ਪਾਉਂਦੇ ਆ। ਵੰਡੇ ਦੇ ਵਿੱਚ ਮਸਾਲੇ ਉਹਨੇ ਮਿਕਸ ਕੀਤੇ ਹੋਏ। ਇਹ ਵੰਡਾ ਕਿਹੜਾ ਇਸਤੇਮਾਲ ਕਰਦੇ ਹੋ? 5 ਨਾਰ। ਅੱਛਾ ਰੋਜ਼ਾਨਾ ਦਾ ਇੱਕ ਮੈਂ ਇਹਨੂੰ ਕਿੰਨਾ ਵੰਡਾ? ਇਹ ਬੇਤੁਕਾ ਹੈ ਕੰਮ। ਵੈਸੇ ਰੋਜ਼ਾਨਾ ਦਾ ਕਿੰਨਾ ਇਸਤੇਮਾਲ ਹੋ ਜਾਂਦਾ ਜੇ? 2 ਮਣ। 2 ਮਣ? ਜਿਹੜੇ ਤੁਹਾਡੀਆਂ 23 ਮੱਝਾਂ ਦੁੱਧ ਦਿੰਦੀਆਂ ਨੇ ਸਿਰਫ ਉਹਨਾਂ ਵਾਸਤੇ ਜਾਂ ਸਾਰਿਆਂ ਵਾਸਤੇ? ਮੱਝਾਂ ਵਾਸਤੇ ਸਿਰ। ਅੱਛਾ ਬਜ਼ੁਰਗੋ ਤੁਹਾਨੂੰ ਦੱਸਿਆ ਸੀ 4.5 ਮਣ ਦੁੱਧ ਹੋ ਜਾਂਦਾ ਮਾਸ਼ਾਅੱਲਾ। 4.5 ਮਣ ਜੇ ਅਗਰ ਮੋਟੀ ਹਰੀ ਗੱਲ ਕਰ ਲਏ ਬੰਦਾ ਤੇ ਕਿੰਨਾ ਖਰਚਾ ਹੋ ਜਾਂਦਾ ਤੇ ਕਿੰਨੀ ਬਚਤ ਹੋ ਜਾਂਦੀ ਹੈ? 4.5 ਮਣ ਦੁੱਧ ਚੋਂ ਕਿੰਨਾ ਦੁੱਧ ਬਚ ਜਾਂਦਾ ਵੇ ਤੇ ਕਿੰਨਾ ਦੁੱਧ ਦਾ ਖਰਚਾ ਹੋ ਜਾਂਦਾ ਜਾਨਵਰਾਂ ਤੇ? ਤੇ 1.5 ਲੱਖ ਦੇ ਵੰਡੇ ਹੀ ਆ ਜਾਂਦਾ ਮਹੀਨੇ ਦਾ। ਹੂੰ 2 ਬੋਰੀਆਂ ਵੰਡੇ ਦੀਆਂ, 4 ਦੀਆਂ, 1000 ਦਾ ਰੱਬ ਤੇਰਾ ਭਲਾ ਕੇ ਚੁੱਖ ਦਾ ਤੋੜਾ 8 ਪਾਣੇ ਖਾਸ।
ਇੱਕ ਦਿਨ ਦਾ ਖਰਚਾ ਹੈ ਵੇ ਇੱਕ ਦਿਨ ਦਾ ਤੇ ਮਹੀਨੇ ਦਾ 1.5 ਲੱਖ ਦਾ ਤੇ ਮੁਲਾਜ਼ਮ 4 ਕਰ ਲਓ 4 ਮੁਲਾਜ਼ਮ ਤੇ ਕੀ ਤਨਖਾਹ ਹੈ ਮੁਲਾਜ਼ਮਾਂ ਦੀ? ਉਹਨਾਂ ਦੀ ਕਿਸੇ ਦੀ 15 ਹੈ, ਕਿਸੇ ਦੀ 16 ਹੈ, ਕਿਸੇ ਦੀ 17 ਹੈ, ਕਿਸੇ ਦੀ 18 ਹੈ, ਕਿਸੇ ਦੀ 12 ਹੈ। ਫਰਕੀ ਹੋ ਸਕਦਾ ਉਹ ਵੀ ਕੰਮ। ਯਾਨੀ ਤੁਸੀਂ ਉਹਨਾਂ ਦਾ ਵੀ ਕੋਈ ਰੁਪਈਆ 80,000 ਲਾ ਲਓ। ਸਾਰੇ ਖਰਚੇ ਕੱਢ ਕੇ ਮਹੀਨੇ ਦਾ ਕੀ ਮੋਟਾ ਬਚ ਜਾਂਦਾ ਜੇ? ਮੋਟਾ ਆਈਏ ਤਾਂ ਕੁਝ ਨਹੀਂ ਬਚਦਾ। ਪੱਠੇ ਨਾ ਹੋਣ ਦੀ ਵਜ੍ਹਾ ਨਾਲ, ਪੱਠੇ ਹੋਣ ਦੀ ਵਜ੍ਹਾ ਤੋਂ ਅਗਰ ਪੱਠੇ ਹੋਣ ਬਜ਼ੁਰਗੋ ਸਹੀ ਠੀਕ ਹੈ ਨਾ, ਫੇਰ ਕੋਈ ਲੱਖ ਕੋ ਬਚ ਜਾਂਦਾ। ਮਾਸ਼ਾਅੱਲਾ ਜ਼ਬਰਦਸਤ। ਅੱਛਾ ਬਜ਼ੁਰਗੋ, ਇੰਨੇ ਜਾਨਵਰਾਂ ਵਾਸਤੇ ਪੱਠੇ ਤੁਹਾਂ ਕਿੰਨੇ ਬੀਜੇ ਨੇ ਤੇ ਤੂੜੀ ਕਿੰਨੀ ਲਈ ਜੇ? ਪੱਠੇ ਸਾਡੇ ਕੋਲ ਬੀਜੇ ਨਹੀਂ ਗਏ, 5 ਕਿਲੇ ਪੱਠੇ ਬੀਜੇ ਨੇ, ਪੱਠੇ ਸਾਡੇ ਹੋਏ ਹੀ ਨਹੀਂ। ਸਟਾਲਾ ਤੂੜੀ ਹੁਣ ਆਹ ਲਈ ਚਾਹੇ ਤੈਨੂੰ ਦੱਸਿਆ 5 ਲੱਖ ਦੀ ਤੂੜੀ ਲਈ ਆ ਹੁਣ। 5 ਲੱਖ ਦੀ ਹਾਂ। ਕਿੰਨੀ ਦੇਰ ਕੱਢੀ ਉਹਨੇ? ਉਹ ਮੈਂ ਕੱਢੇ ਜੇਠ ਲਿਆਵੇ ਦੀ ਹੁਣ ਤੋਂ ਲੱਖ ਜੇਠ ਲਿਆਏਗੀ। ਹਾਂ ਜ਼ਬਰਦਸਤ। ਅੱਛਾ ਇਹਦਾ ਮਤਲਬ ਹੈ ਹੁਣ ਤੁਸੀਂ ਪੱਠੇ ਘੱਟ ਇਸਤੇਮਾਲ ਕਰ ਰਹੇ ਹੋ, ਤੂੜੀ ਦਾ ਵੰਡਾ ਜ਼ਿਆਦਾ ਇਸਤੇਮਾਲ ਕਰ ਰਹੇ ਹੋ, ਤੂੜੀ ਜਿਆਦੀ ਪਾ ਰਹੇ ਨੇ ਬੰਦੇ। ਤਦ ਖਰਚਾ ਜ਼ਿਆਦਾ ਹੋ ਰਿਹਾ ਵੇ। ਸਹੀ ਹੋ ਗਿਆ ਵੇ। ਅੱਛਾ ਮਾਸ਼ਾਅੱਲਾ, ਤੁਹਾਡਾ ਬਜ਼ੁਰਗੋ ਕਾਫੀ ਤਜਰਬਾ ਹੈ, ਮੱਝਾਂ ਨੂੰ ਤੁਸੀਂ ਕਾਫੀ ਜਾਣਦੇ ਹੋ। ਇਹ ਦੱਸੋ ਕਿ ਮੱਝਾਂ ਨੂੰ ਜ਼ਿਆਦਾਤਰ ਕਿਹੜੀ ਬਿਮਾਰੀ ਹੁੰਦੀ ਹੈ? ਇਹ ਰੱਬ ਹੀ ਜਾਂਦੀ, ਇਹ ਕੋਈ ਨਹੀਂ ਆਖੀ ਜਾਂਦੀ। ਇਹ ਕੋਈ ਆਵਾਜ਼ ਕੋਈ ਐਸੀ ਆ ਜਾਏ ਤੇ ਨਾ ਹੀ ਆਵੇ, ਤੇ ਕੋਈ ਆਵਾਜ਼ ਐਸੀ ਆ ਜਾਏ ਕਿਸੇ ਕਦੀ ਕੋਈ ਮੋਕਰ ਆ ਗਈ, ਕਿਸੇ ਨੇ ਕੋਈ ਤਾਪ ਤੂਪ ਚੜ ਗਿਆ, ਕਈ ਖਾਨੇ ਵਿੱਚ ਹੋ ਜਾਂਦੇ। ਜਿਹੜਾ ਮੂੰਹ ਖੋਰੇ ਉਹਦਾ ਕੋਈ ਦੇਸੀ ਇਲਾਜ ਕਰਦੇ ਹੋ ਜਾਂ ਡਾਕਟਰੀ? ਉਹ ਡਾਕਟਰੀ ਇਲਾਜ ਹੁੰਦੇ ਤੇ ਅਗਰ ਬੁਖਾਰ ਹੋਈਏ ਤੇ ਫਿਰ ਉਹ ਵੀ ਡਾਕਟਰੀ। ਡਾਕਟਰੀ ਜਿਹੜੀ ਮੈਂ ਇਹ ਗੱਬਨ ਹੁੰਦੀ ਏ, ਇਹ ਬਿਲਕੁਲ ਤਿਆਰ ਹੁੰਦੀ ਏ, ਸੂਣ ਦੇ ਕਰੀਬ ਹੁੰਦੀ ਏ, ਉਹਨੂੰ ਕੀ ਖਿਲਾਉਂਦੇ ਪਿਲਾਉਂਦੇ ਹੋ ਤਾਂ ਕਿ ਉਹਦਾ ਜਿਹੜਾ ਸੁਭਾ ਹੈ ਉਹ ਅੱਛਾ ਹੋਈਏ? ਉਹਨੂੰ ਘਿਓ ਖਵਾਈਦਾ। ਕਿੰਨੀ ਦੇਰ? ਕੋਈ 2 ਕਿਲੋ ਖਵਾ ਲਓ, 3 ਕਿਲੋ ਖਵਾ ਲਓ, 2 ਦਿਨਾਂ ਖਵਾ ਲਓ, 4 ਦਿਨ ਖਵਾ ਲਓ, ਚਾਹੇ ਮੌਸਮ ਗਰਮ ਹੋਏ ਚਾਹੇ ਸਰਦ ਹੋਏ। ਛੱਡ ਦਿਓ, ਕੋਈ ਐਸੀ ਗੱਲ। ਜਿਹੜੀ ਬਜ਼ੁਰਗ ਮੱਝ ਜ਼ੋਰ ਨਹੀਂ ਸੁੱਟਦੀ ਕੋਈ ਵੀ, ਉਹਦੇ ਵਾਸਤੇ ਕੀ ਦੇਣਾ ਚਾਹੀਦਾ ਉਹਨੂੰ? ਉਹਦੇ ਵਾਸਤੇ ਟੀਕਾ ਨਹੀਂ ਗਿਆ, ਟੀਕਾ ਲਿਆ ਕੇ ਲਾਈਏ ਜੀ ਉਸ ਆਂਦੇ ਨੇ ਗਲਕੰਦ ਵਗੈਰਾ ਵੀ ਦਿੰਦੇ ਨੇ। ਉਹ ਵੀ ਦੇ ਜੀ। ਮਾਸ਼ਾਅੱਲਾ ਬਜ਼ੁਰਗੋ, ਤੁਹਾਡੇ ਜਾਨਵਰ ਬੜੇ ਖੂਬਸੂਰਤ ਨੇ, ਇਹਨਾਂ ਦੀ ਖੂਬਸੂਰਤੀ ਦਾ ਰਾਜ਼ ਕੀ ਹੈ? ਰਾਜ ਕੇ ਤੋਂ ਮਿਹਨਤ ਹੁੰਦੀ ਏ, ਮਿਹਨਤ ਕਰ ਲਓ ਤੇ ਸੋਹਣੇ ਤੇ ਜਿਹਨਾਂ ਸਾਹਮਣੇ ਨਾ ਕਰੇ ਨੇ ਸੋਹਣੇ ਨਹੀਂ ਲੱਗਣ। ਬਜ਼ੁਰਗੋ ਇਹ ਜਿਹੜੇ ਤੁਸੀਂ ਮਾਸ਼ਾਅੱਲਾ 40 ਤੋਂ 50 ਜਾਨਵਰ ਬਣਾਏ ਨੇ, ਕਿੰਨਾ ਅਰਸਾ ਲੱਗ ਗਿਆ ਬਣਾਉਂਦੇ ਆ? ਇਹ ਕਾਫੀ ਚਿਰ ਹੋ ਗਿਆ। ਅੱਛਾ, ਹਾਂ, ਤੇ ਸਿਰਫ ਮੁਲਾਜ਼ਮਾਂ ਤੇ ਰੱਖਿਆ ਜੇ, ਕਈ ਆਪ ਹੀ ਵੀ ਨਾਲ ਕੰਮ ਕਰਦੇ ਹੋ? ਆਪ ਵੀ ਕੰਮ ਕਰਨੇ ਆ। ਖਾਲੀ ਮੁਲਾਜ਼ਮਾਂ ਦਾ ਕੰਮ ਰਹਿ ਸਕਦਾ ਵੇ ਅਗਰ ਮੱਝਾਂ ਨਾਲ ਰੱਖਣਾ ਚਾਹੇ? ਫਿਰ ਨਹੀਂ ਰਹਿ ਸਕਦਾ। ਬਜ਼ੁਰਗੋ ਅੱਜ ਕੱਲ ਬੜਾ ਇਸ਼ੂ ਚੱਲਦਾ ਪਿਆ ਮੁਲਾਜ਼ਮਾਂ ਵਾਲਾ, ਮੁਲਾਜ਼ਮ ਨਹੀਂ ਖਲੋਂਦੇ ਕੋਈ ਵੀ, ਠੀਕ ਨਾ? ਉਹ ਮਸਲੇ ਨੂੰ ਕਿੰਝ ਹੱਲ ਕੀਤਾ ਜਾ ਸਕਦਾ ਹੈ? ਉਹ ਦੇਖੋ ਉਹਨਾਂ ਦੇ ਆਪਣੀ ਮਰਜ਼ੀ ਹੁੰਦੀ ਕਿਸੇ ਖਲੋਣ ਦੀ। ਕਿਸੇ ਨੇ ਅੱਛਾ ਸਲੂਕ ਰੱਖੀਏ ਤਾਂ ਖਲੋਤੇ ਰਹਿੰਦੇ, ਜੇ ਬੁਰਾ ਸਲੂਕ ਕਰੀਏ ਤਾਂ ਨਹੀਂ ਰਹਿੰਦੇ। ਮਾਸ਼ਾਅੱਲਾ, ਇਸ ਕਾਰੋਬਾਰ ਤੋਂ ਤੁਹਾਂ ਕਾਫੀ ਕੁਝ ਸਿੱਖਿਆ ਵੇ। ਤੁਹਾਂ ਕਾਰੋਬਾਰ ਜੋ ਸਟਾਰਟ ਕੀਤਾ ਸੀ, ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਹੁਣ ਕਿਹੜੀ ਮੁਸ਼ਕਲਾਂ ਇਹਨਾਂ ਵਿੱਚ ਆਉਂਦੀਆਂ ਨੇ ਇਸ ਕਾਰੋਬਾਰ ਦੇ ਵਿੱਚ? ਉਹਨਾਂ ਨੇ ਦੱਸਿਆ ਹੁਣ ਮੁਸ਼ਕਲਾਂ ਮਹਿੰਗੀਆਂ ਹੋ ਗਈਆਂ। ਉਦੋਂ ਭਲੇ ਜ਼ਮਾਨੇ ਕੰਮ ਸ਼ੁਰੂ ਹੋਇਆ ਹੈ, ਆਂਦ ਕੀਤਾ ਉਦੋਂ ਤੇ 400-500 ਤੋਂ ਮੱਝ ਆਉਂਦੀ ਸੀ। ਅੱਛਾ, ਚੰਗੀ ਤੋਂ ਚੰਗੀ ਜਿਹੜੀ ਸੀ ਨਾ 15-16 ਕਿਲੋ ਦੁੱਧ ਦਿੰਦੀ, ਉਹ 400-500 ਤੇ ਆਉਂਦੀ ਸੀ। ਤੇ ਹੁਣ ਕਿੰਨੇ ਦੀ ਹੈ? ਹੁਣ ਤੇ ਉਹ ਆਉਂਦੀ 3 ਲੱਖ ਦੀ। 3 ਲੱਖ ਦੀ? ਆਹੋ। ਤੇ ਹੁਣ ਇਸ ਕਾਰੋਬਾਰ ਮੁਨਾਫਾ ਹੈ? ਮੁਨਾਫਾ ਕੋਈ ਨਹੀਂ, ਸਾਡੇ ਹਿਸਾਬ ਦੇ ਤੇ ਕੋਈ ਨਹੀਂ, ਮੰਦੇ ਚ ਜਾਂਦੇ ਆ ਪੈ। ਮਹਿੰਗਾਈ ਹੋਣ ਦੀ ਵਜ੍ਹਾ ਨਾਲ? ਹਾਂ ਬਿਲਕੁਲ ਮਹਿੰਗਾਈ ਹੋ ਨਾ, ਦੁੱਧ ਦਾ ਰੇਟ ਕੋਈ ਨਹੀਂ, ਹੋਰ ਚੀਜ਼ ਹਰ ਚੀਜ਼ ਮਹਿੰਗੀ ਮੈਂ ਕਹਿੰਦਾ ਦਿਨੋਂ ਦਿਨ ਹੁੰਦੀ ਜਾਂਦੀ। ਕੀ ਦੁੱਧ ਦਾ ਰੇਟ ਦੇ ਰਹੇ ਹੋ? 85 ਡੇਰੇ ਦੁੱਧ 83 83 ਦੁੱਧ ਡੇਰੇ ਤੋਂ ਖੜਾ ਦੁੱਧ ਦੀ? ਹਾਂ, ਦੁੱਧ ਇੱਥੇ ਗੱਡੀਆਂ ਆ ਜਾਂਦੀਆਂ। ਅਗਰ ਤੁਸੀਂ ਖੁਦ ਲੈ ਕੇ ਜਾਓ ਫਿਰ ਤੁਹਾਨੂੰ ਮੁਨਾਫਾ ਨਹੀਂ? ਉਹ ਫਿਰ ਆਪ ਮਿਹਨਤ ਕਰੀਏ ਤੇ ਹੋ ਸਕਦਾ ਹੈ ਨਾ। ਫਿਰ ਉਹ ਤਾਂ ਕਰੀਏ ਤੇ ਤੁਹਾਡੇ ਜੇ ਸਾਡੇ ਕੋਲ ਹੁੰਦੇ ਨਹੀਂ ਨਾ, ਕਰਨਾ ਕੀ ਹੈ। ਅੱਛਾ ਬਜ਼ੁਰਗੋ, ਬਾਦੀ ਦੀ ਵਜ੍ਹਾ ਨਾਲ ਜਾਨਵਰਾਂ ਨੂੰ ਕਿਹੜੀ ਬਿਮਾਰੀਆਂ ਲੱਗ ਸਕਦੀਆਂ ਨੇ? ਕਈ ਲੱਗ ਸਕਦੀਆਂ ਨੇ, ਮੈਂ ਡਾਕਟਰ ਕੋਲ ਪੁੱਛੀ ਜਾਂਦੀ, ਇਹਨਾਂ ਕਈ ਲੱਗ ਸਕਦੀਆਂ ਨੇ। ਮਿਸਾਲ ਦੇ ਥਣਾਂ ਦੀ ਬਿਮਾਰੀ ਆਉਂਦੇ ਨੇ, ਆਹੋ, ਉਹਦਾ ਕੋਈ ਹੱਲ? ਹਾਲੇ ਉਹ ਵੀ ਡਾਕਟਰਾਂ ਕੋਲ ਟੀਕੇ ਹੁੰਦੇ ਨੇ, ਟੀਕੇ ਲਵਾ ਕੇ ਲਾਈਦਾ। ਤੁਹਾਡਾ ਖਿਆਲ ਹੈ ਮਤਲਬ ਜਿਹੜੇ ਦੇਸੀ ਇਲਾਜ ਨੇ ਉਹ ਅੱਜ ਕੱਲ ਨਹੀਂ ਬਿਹਤਰ, ਜਿਹੜੇ ਡਾਕਟਰ ਇਲਾਜ? ਉਹ ਕੋਈ ਨਹੀਂ ਰਿਹਾ, ਉਹ ਦੇਸੀ ਬੰਦੇ ਨਹੀਂ ਰਹੇ, ਨਾ ਉਹ ਇਲਾਜ ਰਹੇ ਨੇ, ਨਾ ਉਹ ਚੀਜ਼ਾਂ ਰਹੀਆਂ ਨੇ। ਨਵਾਂ ਬੰਦਾ ਕਾਰੋਬਾਰ ਕਰ ਸਕਦਾ? ਨਵਾਂ ਮੁੰਡਾ ਜਿਹੜਾ ਹੋਵੇ ਕਰਦੇ ਸਾਈ ਦੁਨੀਆ ਕਰ ਕਰਕੇ ਲੋਕੀ ਛੱਡ ਦਿੰਦੇ ਪਏ। ਕੀ ਵਜ੍ਹਾ ਉਹਦੀ? ਜਦੋਂ ਬਚਤ ਕੋਈ ਨਹੀਂ ਹੋਣੀ ਤਾਂ ਉਹਨਾਂ ਕਿਸੇ ਕਰਨਾ ਕਿਸੇ ਕੀ ਇਹਦੇ ਮੁੱਲ ਜਵਾਈ ਪੈਂਦਾ। ਬਚਤ ਹੋਵੇ ਤਾਂ ਦੇਣਾ, ਜਦੋਂ ਬਚਤ ਨਹੀਂ ਦੱਸਿਆ ਬਚਤ ਕੋਈ ਨਹੀਂ ਪਈ ਹੁੰਦੀ। ਸਹੀ ਹੈ। ਅੱਛਾ, ਮੱਝਾਂ ਦਾ ਕਾਰੋਬਾਰ ਬਿਹਤਰ ਹੈ ਕਿ ਅਗਰ ਬੰਦਾ ਝੋਟੀਆਂ ਲਿਆ ਕੇ ਉਹਨਾਂ ਨੂੰ ਵੇਚੇ ਉਹ ਬਿਹਤਰ ਹੈ? ਇਹ ਲੈ ਜਾਣਦਾ। ਇਹ ਕੋਈ ਬੰਦਾ ਇਹ ਗੱਲ ਕਹਿ ਨਹੀਂ ਸਕਦਾ, ਜਿਹੜਾ ਕੰਮ ਅੱਛਾ ਹੋ ਸਕਦਾ ਉਹ ਕਰ ਸਕਦਾ। ਤੁਹਾਡੇ ਫਾਰਮ ਤੇ ਜਿਹੜੀ ਸਭ ਤੋਂ ਚੰਗੀ ਮੈਮ ਹੈ ਉਹ ਰੋਜ਼ਾਨਾ ਦਾ ਕਿੰਨਾ ਦੁੱਧ ਦਿੰਦੀ ਹੈ? ਉਹ ਦਿੰਦੇ ਪੁੱਤਰ ਸਾਂਭ ਦੇ ਸਿਰ ਤੇ ਹੁੰਦਾ। ਚੰਗੀ ਤੇ ਚੰਗੀ 5 ਲੱਖ ਦੀ ਲੈ, ਉਹਨੂੰ ਲਿਆ ਪੱਠੇ ਨਹੀਂ ਪਾਣੇ, ਪਾਣੀ ਨਹੀਂ ਡਾਣਾ, ਉਹਨੂੰ ਵੱਡਾ ਨਹੀਂ ਪਾਣਾ, ਕੋਈ ਸਾਂਭ ਨਹੀਂ ਕਰਨੀ, ਉਹ ਦੇਣਾ ਕੀ ਹੈ? ਇਹਦੇ ਤੁਹਾਨੂੰ ਦੱਸਿਆ ਸਾਂਭ ਦੀ ਗੱਲ ਹੈ ਸਾਰੀ। ਅੱਛਾ, ਕੁਛ ਬਜ਼ੁਰਗਾਂ ਦੀ ਗੱਲਾਂ ਕੀਮਤੀ ਹੁੰਦੀਆਂ ਨੇ, ਕੋਈ ਆਖਰੀ ਐਸੀ ਗੱਲ ਦੱਸ ਦਿਓ ਤਾਂ ਕਿ ਜਿਹੜੇ ਲੋਕ ਵੀਡੀਓ ਵੇਖਦੇ ਨੇ ਉਹਨਾਂ ਸਦਕਾ ਜਾਰੀਆ ਬਣ ਜਾਏ ਕਿ ਉਹਨਾਂ ਨੂੰ ਇਸ ਕਾਰੋਬਾਰ 'ਚ ਕਿਹੜੀ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਵੇ? ਉਹ ਤਾਂ ਮੈਂ ਤੈਨੂੰ ਦੱਸਿਆ ਤੇ ਹੈ ਜੀ। ਹੋਰ ਕੋਈ ਹੁਣ ਨਵੀਂ ਗੱਲ ਤੇ ਕੋਈ ਨਹੀਂ, ਜੋ ਮੈਂ ਦੱਸਿਆ ਹੁਣ ਮੈਂ ਸਾਡੇ ਹਿਸਾਬ 'ਚ ਲਾਓ ਨਾ, ਹੁਣ ਇਹ ਕਾਰੋਬਾਰ ਫਾਇਦਾ ਕੋਈ ਨਹੀਂ।
ਦੁੱਧ ਦਾ ਰੇਟ ਕੋਈ ਨਹੀਂ ਹੋ, ਹਰ ਚੀਜ਼ ਮਹਿੰਗੀ ਹੈ। ਜੀ ਬਜ਼ੁਰਗੋ, ਬਹੁਤ ਸ਼ੁਕਰੀਆ, ਬਹੁਤ ਕੀਮਤੀ ਤੁਹਾਨੂੰ ਗੱਲਾਂ ਦੱਸੀਆਂ ਨੇ। ਅੱਲਾ ਹਾਫਿਜ਼।